अस्सलाम वालेकुम। लोग घर बनाते हैं तो उस घर को सोहने तो सोहने बनाने की कोशिश करते हैं, उसके विच सारिया आसाइशा रखते हैं क्योंकि उन्हें वसना होता है। पर किड़ी पीड़ का लम्हा हो सी एक बंदा एक घर एक महल बनावे तो उस वस न सके। मैं हाँ सैयद शाहिद तकी, तो तुम वेख रहे हो सुच्चे बोल। मैं अज अजे ही थां ते खला कि जिंद खूबसूरती वेख के इतने बनावन वाले दात देव का दिल करता है कि उस किडे रूह नाल इसनों बनवाया। तू बनावन वाले उन बनाया तो बड़े रूह नाल, पर किस्मत को कुछ होर ही मंजूर आज वस न सकिया। मैं अज चनियोड़ के गुलजार महल खला, इनू खूबसूरती के लिहाज न चनियोड़ का ताज महल भी आख्या जा सकता है। तो इदा ना आम तौर पर उमर हयात महल है। आओ अज थानू असी उमर हयात महल यानी चनियोड़ का ताज महल भी कहने हैं तो यदि तारीख दसते हैं। ये कहानी एक अजे महल की है जिहड़ा विसाल की तरह सोहना हिजर वांगू उदास है। इन्हूं बनावण वाले बनाया तो बड़ी रूह नाल, पर इस महल नूं आसेबज़दा ते मनहूस का नाम दे के बंद कर दिता गया। शहर चनियोड़ दियां उंज तां बड़ियां शहियां मशहूर ने, पर उद्दे विच सारियां तों ढेर मशहूर चनियोड़ विच लक्केड़ दा नफासत नाल इंतहाई खूबसूरत मुनव्वत दा काम है। ते उस काम दा अमली नमूना एक बेहतरीन शाहकार शहर दे विच मौजूद है। ये गुलाबी ते सुरमई रंग दी इमारत जिहड़ी पत्थर ते लक्केड़ दी अमेजिश दा बेहतरीन मुरक्कब है, ते ये अपने बनावण वाले दे आला जौक दा पता दसदी है। ये वो महल है कि जिहदे दरवाज़ियां ते बने नायाब नक्शनिगार ते खूबसूरत रंगां वालियां खिड़कियां ये बारियां अपनी मिसाल आप हैं। इस इमारत दे अंदरूनी हिस्से च बनियां होईयां छत्तां लकड़ी दियां बालकोनियां चबूतरा ते सीढ़ियां शानदार फन्ने तामीर दा आला नमूना ने। मकामी लोगों के मुताबिक शेख उमर हयात अपने खानदान के खिलाफ जाके शादी की, जिसकी वजह तो खानदान के विच उन्हां दी फिर सारी मुखालफत बन गई। शेख उमर हयात नूं चनियोड़ छड़ के कलकत्ते जाना पै गया, जिथे उन्हां जहाज त्रोड़न की सनत ते होर ढेर सारे कारोबारां दे विच अपना लोहा मनवाया ते अपने आप नूं एक कामयाब ताजर साबित किया। 1920 जदों उनांदे अल एक पुत्तर जमया जिहदा नां उन्हां गुलजार मुहम्मद रख्या, ते उन्हां नूं चनियोड़ दी धरती ते वांदे चनाब दियां ओ लहरां चनाब दी ओ शान ते इस मिट्टी अपने अल छिकिया। उन्हां फैसला कीता कि मैं अपने पुत्तर ते अपने वास्ते चनियोड़ विच एक महल बनवाना। ते उन्हें इस काम वास्ते अपने बेली हसन शाह होर नाल राबता कीता ते उन्हां नूं इस काम दे उत्ते मामूर कीता कि तुसीं इह महल शुरू करवाओ। यह कमरा शेख उमर हयात अपने इस्तेमाल रखदे हन ते इत्थे दे जिहड़े हिफाजत कर रहे हैं उन्हां दे मुताबिक इस इत्थों पता लगता है कि शेख साहब दे अपने इस्तेमाल च आ, क्योंकि इस दे नाल दोवां साइड नाल कमरे दे थले तहखाने मौजूद ने जिहड़े उस वेले शेख साहब अपने बैंक के तौर पर इस्तेमाल कर सकते हैं तिजोरी के तौर पर। शेख उमर हयात चनियोट पलटे
ਅਤੇ ਉਹਨਾਂ ਉਸ ਵੇਲੇ ਦੇ ਮਸ਼ਹੂਰ ਕਾਰੀਗਰਾਂ ਇਲਾਈ ਬਖਸ਼ ਪਿਰਜਾ ਅਤੇ ਰਹੀਮ ਬਖਸ਼ ਪਿਰਜੇ ਨਾਲ ਮੁਲਾਕਾਤ ਕੀਤੀ। ਉਸ ਵੇਲੇ ਦੇ ਮੁਨੱਵਤਕਾਰੀ ਵਿੱਚ ਬਿਹਤਰੀਨ ਕਾਰੀਗਰ ਹਨ। ਉਹਨਾਂ ਲੱਕੜ, ਸੰਗੇ ਮਰਮਰ ਅਤੇ ਸ਼ੀਸ਼ੇ ਦਾ ਇੰਜ ਦਾ ਸ਼ਾਨਦਾਰ ਕੰਮ ਕੀਤਾ ਕਿ ਹਰ ਵੇਖਣ ਵਾਲਾ ਅੱਜ ਵੀ ਉਹਨਾਂ ਨੂੰ ਦਾਤ ਦਿੰਦਾ। ਦੂਜੇ ਕਾਰੀਗਰਾਂ ਵਿੱਚ ਮਿਸਤਰੀ ਅਹਿਮਦਦੀਨ, ਉਹਨਾਂ ਇੱਟਾਂ ਦਾ ਕੰਮ ਕੀਤਾ, ਨਿਆਜ਼ ਅਹਿਮਦ ਜਲੰਧਰੀ ਜਿਹਨਾਂ ਸਟਕੋ ਦਾ, ਅਤੇ ਜਾਨ ਮੁਹੰਮਦ ਨੇ ਫਰੈਸਕੋ ਦਾ ਕੰਮ ਬੜੀ ਸੋਹਣੀ ਰੀਤੀ ਕੀਤਾ। ਅਤੇ ਚਨਿਓੜ ਦੇ ਵਸਨੀਕਾਂ ਇਹ ਮਹਿਲ ਇਹ ਸ਼ਾਕਾਰ ਬਣਦਿਆਂ ਆਪਣੀ ਅੱਖੀ ਵੇਖਿਆ। ਮਹਿਲ ਨੂੰ ਬਣਾਉਣ ਦਾ ਇਹ ਕੰਮ 1923 ਵਿੱਚ ਸ਼ੁਰੂ ਹੋਇਆ। 7 ਸਾਲ ਦੀ ਇਤਨੀ ਡਾਢੀ ਮਿਹਨਤ ਅਤੇ ਐਡੇ ਢੇਰ ਸਰਮਾਏ ਨਾਲ 1930 ਵਿੱਚ ਜਾ ਕੇ ਖਤਮ ਹੋਇਆ। 1930 ਵਿੱਚ ਇਹ ਸ਼ਾਹਕਾਰ ਤਿਆਰ ਹੋ ਚੁੱਕਾ ਅਤੇ ਹਰ ਬੰਦਾ ਇਸ ਨੂੰ ਬੜੇ ਸ਼ੌਕ ਨਾਲ ਵੇਖਦਾ, ਕਿਉਂਕਿ ਕੋਈ ਵੀ ਸੋਚ ਨਾ ਸਕਦਾ ਕਿ ਇਹ ਗਾਰੇ ਮਿੱਟੀ ਅਤੇ ਲੱਕੜ ਦੇ ਮੁਰੱਕਬ ਨਾਲ ਐਡਾ ਸੋਹਣੀ ਸ਼ੈ ਵੀ ਕੋਈ ਬਣਾਈ ਜਾ ਸਕਦੀ ਹੈ। ਇਹਦੇ ਲਾਜਵਾਬ ਚਰੋਕੇ, ਮੁਨੱਵਤ ਅਤੇ ਦਰਵਾਜ਼ਿਆਂ ਦਾ ਕੰਮ, ਪੱਥਰਾਂ ਦੇ ਨਕਸ਼, ਪੰਜਾਬ ਦੇ ਕਾਰੀਗਰਾਂ ਨੂੰ ਇੱਕ ਵਾਰੀ ਹਿਲਾ ਦਿੱਤਾ। ਲਿਖਣ ਵਾਲਿਆਂ ਜ਼ਿਲ੍ਹੇ ਗਜ਼ਟ ਵਿੱਚ ਇਸ ਨੂੰ ਮਕਾਮੀ ਅਜੂਬਾ ਲਿਖਿਆ। ਪਰ ਇਹਦੀ ਕਿਸਮਤ ਇਹਦੇ ਤਿਆਰ ਹੋਣ ਤੋਂ ਕੁਝ ਅਰਸੇ ਬਾਅਦ 1935 ਵਿੱਚ ਸ਼ੇਖ ਉਮਰ ਹਯਾਤ ਫੌਤ ਹੋ ਗਿਆ। ਸ਼ੇਖ ਉਮਰ ਹਯਾਤ ਦਾ ਇੱਕੋ ਪੁੱਤਰ ਗੁਲਜ਼ਾਰ ਮੁਹੰਮਦ ਉਸ ਵੇਲੇ 15 ਸਾਲਾਂ ਦਾ, ਉਹ ਬੜਾ ਪਰੇਸ਼ਾਨ ਆ, ਜਿਸ ਦੀ ਵਜ੍ਹਾ ਤੋਂ ਉਹਦੀ ਮਾਂ ਫੈਸਲਾ ਕੀਤਾ ਅਸੀਂ ਇਹ ਮਹਿਲ ਛੱਡ ਦਿੰਦੇ ਹਾਂ। ਉਹਨਾਂ ਇਹ ਮਹਿਲ ਛੱਡ ਦਿੱਤਾ ਅਤੇ ਇਹ ਮਹਿਲ ਕੁਝ ਅਰਸੇ ਵਾਸਤੇ ਬੰਦ ਹੋਇਆ ਰਿਹਾ। ਸੰਨ 1937 ਵਿੱਚ ਜਦੋਂ ਗੁਲਜ਼ਾਰ ਮੁਹੰਮਦ 17 ਸਾਲਾਂ ਦਾ ਹੋਇਆ, ਉਹ ਵਾਪਸ ਇਸ ਮਹਿਲ ਵਿੱਚ ਆਇਆ। ਉਸ ਦੀ ਸ਼ਾਦੀ ਰੱਖੀ ਗਈ ਅਤੇ ਉਸ ਸ਼ਾਦੀ ਨੂੰ ਜਿਹਨਾਂ ਲੋਕਾਂ ਆਪਣੀ ਅੱਖੀਂ ਵੇਖਿਆ ਉਹ ਅੱਜ ਵੀ ਯਾਦ ਕਰਦੇ ਨੇ। ਉਹ ਆਖਦੇ ਨੇ ਕਿ ਐਡੀ ਵੱਡੀ ਸ਼ਾਦੀ ਅਸਾਂ ਕਦੀ ਪਹਿਲੇ ਵੇਖੀ ਨਾ ਅਤੇ ਅੱਜ ਤੱਕ ਅਸੀਂ ਨਹੀਂ ਵੇਖੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਆ। ਆਪਣੇ ਵਲੀਮੇ ਦੀ ਸਵੇਰੇ ਆਪਣੇ ਗੁਸਲਖਾਨੇ ਦੇ ਵਿੱਚ ਗੁਲਜ਼ਾਰ ਮੁਹੰਮਦ ਮੁਰਦਾ ਹਾਲਤ ਵਿੱਚ ਪਾਏ ਗਏ। ਦੱਸਿਆ ਜਾਂਦਾ ਹੈ ਕਿ ਆਪਣੇ ਗੁਸਲਖਾਨੇ ਦੇ ਜਿਹੜਾ ਹਮਾਮ ਵਿੱਚ ਕੋਇਲਾ ਇਸਤੇਮਾਲ ਕੀਤਾ ਜਾਂਦਾ, ਉਸ ਕੋਲੇ 'ਚੋਂ ਨਿਕਲਣ ਵਾਲੀ ਗੈਸ ਦੀ ਵਜ੍ਹਾ ਤੋਂ ਗੁਲਜ਼ਾਰ ਮੁਹੰਮਦ ਦਾ ਦਮ ਘੁੱਟਿਆ ਅਤੇ ਗੁਲਜ਼ਾਰ ਮੁਹੰਮਦ ਮਰ ਗਿਆ। ਪਰ ਕੁਝ ਤੋਂ ਪਰਸਤਾਂ ਇਸ ਕੰਮ ਨੂੰ ਅਸੇਬ ਦਾ ਕੰਮ ਬਣਾ ਦਿੱਤਾ ਅਤੇ ਉਹਨਾਂ ਮਸ਼ਹੂਰ ਕੀਤਾ ਕਿ ਇਹ ਮਹਿਲ ਮਨਹੂਸ ਹੈ। ਗੁਲਜ਼ਾਰ ਮੁਹੰਮਦ ਦੀ ਵਾਲਦਾ ਆਪਣੇ ਪੁੱਤਰ ਦਾ ਜਨਾਜ਼ਾ ਨਾ ਚੀਵਣ ਦਿੱਤਾ ਅਤੇ ਉਸ ਇਸ ਮਹਿਲ ਦੇ ਸਿਆਣੇ 'ਚ ਹੀ ਆਪਣੇ ਪੁੱਤਰ ਨੂੰ ਦਫਨਾ ਛੱਡਿਆ ਅਤੇ ਕੁਝ ਅਰਸੇ ਬਾਅਦ ਇਸੇ ਸਦਮੇ ਨਾਲ ਉਹ ਆਪ ਵੀ ਅੱਲਾਹ ਨੂੰ ਪਿਆਰੀ ਹੋ ਗਈ ਅਤੇ ਉਸ ਤੋਂ ਬਾਅਦ ਉਹਦੀ ਕਬਰ ਵੀ ਇਸੇ ਮਹਿਲ ਦੇ ਸਿਆਣੇ 'ਚ ਬਣਾਈ ਗਈ ਅਤੇ ਇਹ ਮਹਿਲ ਉਸ ਤੋਂ ਬਾਅਦ ਬੰਦ ਹੋ ਗਿਆ। ਇੱਕ ਲੰਮਾ ਅਰਸਾ ਬੰਦ ਰਹਿਣ ਤੋਂ ਬਾਅਦ ਸ਼ਹਿਰ ਦੇ ਮੁਅੱਜ਼ਜ਼ੀਨ ਇਸ ਮਹਿਲ ਦੇ ਵਿੱਚ ਇੱਕ ਯਤੀਮਖਾਨਾ ਖੋਲ੍ਹਿਆ, ਪਰ ਉਹ ਵੀ ਜਲਦੀ ਬੰਦ ਕਰ ਦਿੱਤਾ ਗਿਆ। ਮੁੜ ਬਦਕਿਸਮਤੀ ਨਾਲ 1993 ਵਿੱਚ ਇੱਕ ਸ਼ਦੀਦ ਤੂਫਾਨ ਆਇਆ ਜਿਹਦੇ ਵਿੱਚ ਉਤਲੀਆਂ 2 ਮੰਜ਼ਲਾਂ ਢਹਿ ਗਈਆਂ। ਕੁਝ ਲੋਕਾਂ ਦੇ ਮੁਤਾਬਕ ਮਿਊਂਸਪਲ ਕਮੇਟੀ ਵੀ ਇਸ ਮਹਿਲ ਨੂੰ ਨੁਕਸਾਨ ਪਹੁੰਚਾਇਆ। ਜਿਤਨੀ ਮਿਹਨਤ ਨਾਲ ਇਸ ਮਹਿਲ ਨੂੰ ਬਣਾਇਆ ਗਿਆ, ਉਤਨੀ ਬੇਦਰਦੀ ਨਾਲ ਤਬਾਹ ਕਰ ਦਿੱਤਾ ਗਿਆ। ਲੋਕਾਂ ਇਹਦੇ ਦਰਵਾਜ਼ੇ ਕੱਢ ਲਏ ਅਤੇ ਫਰੈਸਕੋ ਆਰਟ ਦਾ ਐਡਾ ਸੋਹਣਾ ਕੀਤਾ ਹੋਇਆ ਕੰਮ ਤਬਾਹ ਕਰ ਛੱਡਿਆ ਅਤੇ ਖਿੜਕੀਆਂ ਅਤੇ ਸੰਗੇ ਮਰਮਰ ਨੂੰ ਵੀ ਨਾ ਛੋੜਿਆ। ਯਾਨੀ ਚਨਿਓੜ ਦੇ ਤਾਜ ਮਹਿਲ ਦਾ ਸਮਾਨ ਪਿਸ਼ਾਵਰ, ਲਾਹੌਰ,
ਤੇ ਕਰਾਚੀ ਦੇ ਵਿੱਚ ਵਿਕਦਾ ਰਿਹਾ। ਇਹ ਸਾਰੀ ਸੂਰਤ ਹਾਲ ਨੂੰ ਵੇਖਦੇ ਹੋਇਆਂ ਜੂਨ 1990 ਵਿੱਚ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਜੰਗ ਮੁਹੰਮਦ ਅਤਰ ਤਾਹਿਰ ਸਾਹਿਬ ਹੋਰਾਂ ਇਸ ਇਮਾਰਤ ਨੂੰ ਸਰਕਾਰੀ ਤਹਿਵੀਲ ਵਿੱਚ ਲੈ ਲਿਆ। ਇੱਥੋਂ ਦਾ ਨਜਾਇਜ਼ ਕਬਜ਼ਾ ਖਤਮ ਕੀਤਾ ਅਤੇ ਉਸ ਵੇਲੇ ਦੇ ਅਸਿਸਟੈਂਟ ਕਮਿਸ਼ਨਰ ਚਨਿਓਟ ਮੁਹੰਮਦ ਅਮਜਦ ਸਾਕਿਬ ਸਾਹਿਬ ਹੋਰਾਂ ਨੂੰ ਇਸ ਮਹਿਲ ਦੀ ਦੁਬਾਰਾ ਤਾਮੀਰ ਦਾ ਹੁਕਮ ਦਿੱਤਾ। ਮਹਿਲ ਨੂੰ ਦੁਬਾਰਾ ਤਾਮੀਰ ਕਰਵਾਇਆ ਅਤੇ ਇਸ ਮਹਿਲ ਵਿੱਚ ਮਿਊਜ਼ੀਅਮ ਬਣਾਇਆ ਗਿਆ ਜਿਸ ਵਿੱਚ ਚਨਿਓਟ ਦਿਆਂ ਲੋਕਾਂ ਆਪਣੀ ਰਹਿਤਲ ਆਪਣੀ ਸਕਾਫਤ ਨਾਲ ਜੁੜੀਆਂ ਛੀਆਂ ਰੱਖੀਆਂ। ਮਹਿਲ ਮਿਊਂਸੀਪਲ ਕਮੇਟੀ ਦੀ ਦੇਖ ਰੇਖ ਵਿੱਚ ਅਤੇ ਇਸ ਨੂੰ ਇਸ ਵੇਲੇ ਲਾਇਬ੍ਰੇਰੀ ਮਿਊਜ਼ੀਅਮ ਅਤੇ ਸਕਾਫਤੀ ਮਰਕਜ਼ ਹੋਣ ਦਾ ਦਰਜਾ ਹਾਸਿਲ ਹੈ। ਅੱਜ ਇਹ ਲੱਗਦੇ ਵੇਲੇ ਦੇ ਨਾਲ ਨਾਲ ਖਸਤਾ ਹਾਲ ਹੁੰਦਾ ਜਾਂਦਾ ਹੈ। ਫਰੈਸਕੋ ਆਰਟ ਦਾ ਐਡਾ ਸੋਹਣਾ ਕੰਮ ਅਤੇ ਲੱਕੜ ਦਾ ਆਪਣਾ ਸੋਹਣਾ ਰੰਗ ਖੜੀਂਦਾ ਜਾਂਦਾ ਹੈ। ਲੱਕੜ ਦਾ ਇਹ ਸ਼ਾਹਕਾਰ ਸਾਡਾ ਵਿਰਸਾ ਅਤੇ ਚਨਿਓੜ ਦਾ ਤਾਜ ਮਹਿਲ ਅੱਜ ਅਦਮ ਤਵੱਜੋ ਦਾ ਸ਼ਿਕਾਰ ਹੈ। ਅੱਜ ਦੀ ਖਸਤਾਹਾਲੀ ਨੂੰ ਵੇਖਦੇ ਹੋਇਆਂ ਦਿਲ ਅਫਸੁਰਦਾ ਹੋ ਰਿਹਾ ਅਤੇ ਮੈਂ ਆਪਣੇ ਹੁਕਾਮੇ ਬਾਲਾਂ ਨੂੰ ਗੁਜ਼ਾਰਿਸ਼ ਕਰ ਸਕਿਆ ਕਿ ਮਿਹਰਬਾਨੀ ਕਰਕੇ ਇਸ 'ਤੇ ਤਵੱਜੋ ਦੇ, ਇਹਨੂੰ ਬਹਾਲ ਕਰਨ, ਇਹਦੀ ਖੂਬਸੂਰਤੀ ਨੂੰ ਦੁਬਾਰਾ ਬਹਾਲ ਕੀਤਾ ਜਾਵੇ ਅਤੇ ਇਸ ਵਿਰਸੇ ਨੂੰ ਮਹਿਫੂਜ਼ ਕੀਤਾ ਜਾਵੇ।